और देखो हम हिंदुस्तान में रहते हैं जहाँ पर दो कौम ज़्यादातर हैं, एक गरीब और एक अमीर। जब अमीर कमाता है, बड़ा बड़ा खाता है, तो उसे पचाने के लिए वो सुबह सैल पर भागता है, और एक गरीब है जो दिन भर भागता है पेट भरने के लिए, और जो सेठ है भागता है पेट में जो रखा है उसे बचाने के लिए। ये तो भैया भगवान के दी हुई किस्मत है, एक के पास पैसा है दूसरे के पास पैसा नहीं है, एक के पास तंदुरुस्ती है और पैसे वाले के पास बीमारियां हैं, ब्लड प्रेशर है, ब्लड शुगर है, और ना जाने कौन कौन सी बीमारियां लगी हुई हैं सेठों को। अरे भैया खाने के लिए उनके पास बहुत चीज़ें हैं, बादाम हैं, मेवे हैं, पिस्ते हैं, खाते रहते हैं दिन भर। और एक गरीब आदमी होता है जो दिन भर कुल्हाड़ी चलाता है, कही चलाता है, खेत को खोदता है, मेहनत करता है, सर पर 30-30 किलो वजन उठाकर वो चलता है, और उसको खाने के लिए चार चपाती होती है शाम को दाल के साथ, और उसे कोई बीमारी नहीं होती। जो बीमारी सेठ को होती है, ये सेठ को बीमारी क्या होती है, इसके पीछे राज मेरे पास नहीं है, ये तीर्थ गरीबाल जी के पास राज है। ये बताएंगे कि पिस्ते खाने वाले, बादाम खाने वाले, मेवे खाने वाले, देसी घी खाने वाले, अरे भैया ना जाने क्या क्या खाने वाले, इतने बीमारियाँ को लपेट के क्यों लेकर घूमते हैं। और गरीब आदमी सुबह से शाम तक जो सर पर तसला उठाकर मेहनत करते हैं वो तंदुरुस्त है। क्या है ये सब, बता ना मेरे दोस्त, तुम्हें बताएगा, बताती है। सत श्री अकाल श्रीपाल जी, सत श्री अकाल श्रोत्या दा। अज बड़ा लाइट टॉपिक लैके आए हैं श्रीपाल जी, लेकिन वो लाइट टॉपिक जोड़ा है वा वो कुछ गल्ला ने श्रीपाल जी दसो तो गल आ वा कि जे तुम इन्हों के घर जाके देखो सेठा दे सेठा दे 10-10 एसी लगे। आह मैं क्या घर दे विच जाओ मतलब पैसा ना उछल के बोलना, उछल के तुम जाओ तो एवं बादाम काजू सब कुछ थोड़े सामने पिया। देखो अगले ने पैसे कमाए तो पता भी चलना चाहिए ना, नहीं तो बैडा के उत्ते बड़ी बड़ी चादर कर्टन लगे हुए ने, लाइटा जिधर चीज मारो उधर ही मतलब गरीब जो अंदर जावे ना तो अखा चका चौंधी रह जाती है। ना भाई फिर म्यूजियम ना बना देते जावे, गरीबी देख लेना अपने। यार हरेक घर नु कभी म्यूजियम बना दोगे श्री पाजी? यार यार चक्कर पता है गरीबा दा पैसा हो, पता गल की है, गल आ हुंदी है कि जदो साडा देश गरीब नहीं हैगा, साडे लोकी दिमागी तौर ते गरीब ने। अच्छा, वह जी दिमागी तौर की गरीबी असं दूर करना तो साढ़े को एक ही क्राइटीरिया वा कि मेरे को बड़ी गड्डी, बड़ी कोठी, बड़ा पैसा, रुतबा, वो नीचे मेरा सब कुछ छुप जाता वा। वो की कहते ने, कहते जे थोड़े को पैसे हो सारे थोड़े रिश्तेदार आ, जे थोड़े को पैसे ना हो तो थोड़े कोई नेड़े भी नहीं आता, भी नहीं नेड़े आता भाई, गल सही। ठीक है जी, इस करके जोड़ा फोन आ, देखो जी जो कोई आ फुकरे टाइप बंदे होंगे गड्डी लैके आते इंप्रैशन पवे बड़ी गड्डी दा, गड्डी मतलब घड़ी पाई है उहदा इंप्रैशन पवे। देखो ये सब बंदे हुंदे ये वो सैगमेंट नू बिलोंग करते ने जिहड़े इस चीज़ नू दिखाते ने कि जो सोसाइटी कहती आ कि इमानदारी करो, मेहनत करो, तरक्कियां करो, ये उस चीज़ नू शॉर्टकट मार दे। अच्छा, ये उस चीज़ नू शॉर्टकट मार के जिन्नी सोसाइटी की एजुकेशन हुंदी आ, बजुर्गों की कही गल्लां हुंदियां ने ਉਹ ਸਾਰੇ ਤੇ ਪਾਣੀ ਫੇਰ ਦਿੰਦੇ। ਅੱਛਾ ਤੁਸੀਂ ਇੱਕ ਹੋਰ ਦੇਖੋ, ਤੁਸੀਂ ਸੇਠਾਂ ਦੇ ਘਰੇ ਰੋਟੀ ਖਾਣ ਗਏ ਹੋਗੇ, 10 ਤਰ੍ਹਾਂ ਦੇ ਪਕਵਾਨ ਹੋਣਗੇ। ਹਾਂ ਵੀ ਬੜੇ ਹੁੰਦੇ ਹੈਗੇ, ਬੰਦਾ ਖਾ ਹੀ ਨਹੀਂ ਸਕਦਾ ਹੈ ਨਾ। ਹਾਂ ਬੰਦਾ ਨਹੀਂ ਬੰਦਾ ਉੱਥੇ ਚੱਕ ਚੱਕ ਦਾ ਸਵਾਹ ਹੈ, ਮਾਤੇ ਵਿੱਚ ਵੀ ਦੇ ਰਹੇ ਨੇ ਸੇਵਾ ਕੀਤੀ, ਲੇਕਿਨ ਉਹ ਤੇ ਧਿਆਨ ਰੱਖਿਓ। ਹਾਂ ਉਹੀ ਸਬਜ਼ੀ ਖਾਇਓ ਜੋ ਸੇਠ ਜੀ ਖਾ ਰਹੇ ਆ। ਅੱਛਾ, ਬਾਕੀ ਬੇਹੀ ਹੋਣੀ ਆ, ਉਹ ਸਿੜਦੇ ਨਹੀਂ ਨਾ। ਅੱਛਾ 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 ਅੱਛਾ, ਕਿਉਂਕਿ ਉਹਨਾਂ ਨੇ ਤਾਂ ਸਿੱਖਿਆ ਹੋਇਆ ਵਾ ਕਿਵੇਂ ਰੁਪਈਏ ਦੀ ਚੀਜ਼ ਲੈ ਕੇ 10 ਰੁਪਏ 'ਚ ਵੇਚਣੀ ਆ। ਉਹ ਹਰ ਚੀਜ਼ ਦੇ ਵਿੱਚ ਹੀ ਕੁਛ ਨਾ ਕੁਛ ਕੱਢ ਰਹੇ ਹੁੰਦੇ ਆ, ਕੱਢ ਰਹੇ ਹੁੰਦੇ ਆ, ਬੱਲੇ ਬੱਲੇ। ਠੀਕ ਹੈ ਨਾ, ਇੱਕ ਤੁਸੀਂ ਆਪਣੇ ਤੇ ਪੰਜਾਬੀਆਂ ਦੀ ਆਦਤ ਦੇਖਿਓ, ਜਦੋਂ ਉਹ ਕਿਸੇ ਨਾਲ ਵੀ ਬੈਠਣਗੇ ਨਾ, ਜੇ ਉਹਨਾਂ ਦੇ ਮਤਲਬ ਦੀ ਗੱਲ ਨਾ ਹੋਈ ਹੋਵੇ ਪਤਾ ਕੀ ਕਰਨਗੇ। ਮੈਂ ਪਹਿਲੀ ਕੌਮ ਦੇਖੀ ਆ ਜਿਹਨੂੰ ਬਿਨਾਂ ਕਿਸੇ ਗੱਲ ਦੇ ਨਾ ਨੀਂਦ ਆਉਂਦੀ ਹੋਵੇ ਨਾ ਭੁੱਖ ਹੁੰਦੀ ਹੋਵੇ, ਬਸ ਉਹਦੇ ਮਤਲਬ ਦੀ ਗੱਲ ਨਾ ਆ ਰਹੀ, ਪਤਾ ਕੀ ਕਰਨ ਲੱਗ ਜੂਗਾ। ਹਾਂਜੀ, ਕਿਉਂਕਿ ਅਸੀਂ ਨਾ ਪਸ਼ੂ ਵਰਤੀ ਤੇ ਜਾਨਵਰ ਜਿਹੜਾ ਹੁੰਦਾ ਨਾ ਉਹ ਆਪਣੇ ਆਪ ਨੂੰ ਆਪਣੀ ਫੀਲਿੰਗ ਨੂੰ ਪ੍ਰਗਟ ਨਹੀਂ ਕਰ ਸਕਦਾ, ਪ੍ਰਗਟ ਨਹੀਂ ਕਰ ਸਕਦਾ, ਇਸ ਕਰਕੇ ਉਹ ਹਰਕਤਾਂ ਕਰਨ ਲੱਗ ਜਾਂਦਾ, ਉਹ ਐਂ ਮਰਨ ਲੱਗ ਜੂਗਾ। ਮਤਲਬ ਮਤਲਬ ਦੀ ਗੱਲ ਨਹੀਂ ਕਰ ਰਹੇ ਨਾ, ਮਤਲਬ ਗੱਲ ਨਹੀਂ ਮੇਰੀ ਆ ਰਹੀ, ਮੈਨੂੰ ਗੱਲ ਪਸੰਦ ਨਹੀਂ ਹੈਗੀ। ਮੈਂ ਸ਼੍ਰੀਪਾਲ ਜੀ ਕੋਲ ਮੈਂ ਚਲੇ ਗਿਆ, ਮੈਂ ਕਿਹਾ ਸ਼੍ਰੀਪਾਲ ਜੀ ਆਪਣੀ ਦੋਸਤੀ ਕਿੱਡੀ ਪੁਰਾਣੀ ਆ, ਕਰੀ ਜਾਊਗਾ ਬੱਚੇ, ਫਿਰ ਦਾਦਾ ਜੀ ਕਿੰਨੇ ਵਧੀਆ ਹੁੰਦੇ ਸੀ, ਉਹ ਆ ਕਰੀ ਜਾਓ, ਧਿਆਨ ਨਹੀਂ ਦੇਊਗਾ, ਮਤਲਬ ਵੀ ਪਸੰਦ ਨਹੀਂ ਕਰਦੇ। ਮਤਲਬ ਜਾਣ ਜਾਂਦਾ ਪਛਾਣ ਲੈਂਦਾ, ਨਾ ਅਸੀਂ ਸਵਾਲ ਪੁੱਛਣ 'ਚ ਸਮਰੱਥ ਹਾਂ, ਨਾ ਅਸੀਂ ਸਵਾਲ ਦਾ ਜਵਾਬ ਦੇਣ 'ਚ ਸਮਰੱਥ ਹਾਂ। ਗੱਲ ਸਹੀ ਹੈ ਤੁਹਾਡੀ, ਅਸੀਂ ਸਮਰੱਥ ਹਾਂ ਰੋਣ ਪਿੱਟਣ ਲਾਡਲੇ ਵਾਂਗੂ,
ਨੰਨਾ ਪਾਉਣ ਦੇ ਵਿੱਚ ਅਸੀਂ ਹਜੇ ਬਹੁਤ ਪਿਛੜੇ ਹੋਏ। ਸੋਚ ਬਹੁਤ ਛੋਟੀ ਆਪਣੇ ਲੋਕਾਂ ਦੀ, ਸੋਚ ਬਦਲੋਗੇ ਤਾਂ ਹਿੰਦੁਸਤਾਨ ਬਦਲੇਗਾ। ਦੇਖੋ ਕੋਠੀਆਂ ਹੈਗੀਆਂ 500-500 ਗਜ ਦੀਆਂ, 1000 ਗਜ ਦੀਆਂ, 1000 ਗਜ ਦੀ ਫਾਰਮ ਹਾਊਸ ਲੱਗਨੇ, ਠੀਕ ਹੈ ਨਾ। ਸਾਹਮਣੇ ਸਟਰੀਟ ਲਾਈਟ ਨਹੀਂ ਹੈਗੀ, ਚਲੋ ਸਾਫ ਸਫਾਈ ਹੁੰਦੀ ਹੈ ਕਿ ਅਸੀਂ ਉੱਤੋਂ ਕਹਾਤਾ, ਲੇਕਿਨ ਜਿਹੜੀ ਨਵੀਂ ਬਣਦੀ ਕਲੋਨੀਆਂ ਨੇ ਉਹਨਾਂ ਦਾ ਕੀ ਹਾਲ ਦੇਖੋ। ਕਹਿੰਦੇ ਮੇਰਾ ਘਰ ਸਾਫ ਹੋਵੇ ਭਾਵੇਂ ਬਾਕੀ ਸਾਰਾ ਗੰਦ ਸਾਰਾ ਗੰਦ ਪਿਆ ਹੋਵੇ, ਇਹ ਹਿੰਦੁਸਤਾਨ ਦੀ ਮਿੱਟੀ। ਹੁਣ ਪਹਾੜਾਂ ਦੇ ਜਾ ਕੇ ਤੁਸੀਂ ਵੀਡੀਓ ਦੇਖੋ, ਪਹਾੜੀ ਵੀਡੀਓ ਕੀ ਬਣਾਉਣ ਲੱਗ ਗਏ, ਕਹਿੰਦੇ ਤੁਸੀਂ ਇੱਥੇ ਆਉਂਦੇ ਹੋ ਇੰਜੋਏ ਕਰਨ ਨੂੰ, ਉਹਨਾਂ ਨੇ ਹਰ ਜਗ੍ਹਾ ਵੀਡੀਓ ਬਣਾਈ ਆ, ਹਰ ਥਾਂ ਤੇ ਲੋਕਾਂ ਨੇ ਗੰਦ ਪਾਇਆ, ਹਰ ਲਾ ਸ਼ਰਾਬਾਂ ਦੀ ਬੋਤਲਾਂ ਸੁੱਟੀਆਂ। ਮਤਲਬ ਐਵੇਂ ਸਾਡੇ ਬੰਦੇ ਜਾ ਕੇ ਬਿਹੇਵ ਕਰਦੇ ਕਿ ਅਸੀਂ ਆ ਕੇ ਮੁੜ ਕੇ ਕੋਈ ਆ ਹੀ ਨਾ ਸਾਡੇ ਮਗਰ, ਜਿਹੜਾ ਵੀ ਆਊਗਾ, ਕਿਹੜਾ ਕਲੱਬ ਆ ਜਿੱਥੇ ਲੜਾਈ ਨਹੀਂ ਹੋਈ, ਕਿਹੜੀ ਜਗ੍ਹਾ ਜਿੱਥੇ ਤੋੜ ਫੋੜ ਨਹੀਂ ਕਰਦੇ, ਕਿਹੜੀ ਜਗ੍ਹਾ ਜਿੱਥੇ ਮਤਲਬ ਕਮਾਲ ਆ ਯਾਰ। ਯਾਰ ਯਾਰ ਸੇਠ ਦਾ ਬੱਚਾ ਦਾਰੂ ਪੀ ਕੇ ਲੜੂਗਾ ਤੇ ਹੋਰ ਕੀ ਕਰੂਗਾ, ਦਿਖਾਣਾ ਵੀ ਤਾਂ ਲੋਕਾਂ ਨੂੰ। ਹਾਂ ਪਤਾ ਕਿਵੇਂ ਚੱਲੂਗਾ ਕਿ ਪਾਪਾ ਕਦੇ ਤੋਂ ਡੀਸੀ ਸਾਹਿਬ ਕੋਲ, ਹਾਂ ਡੀਸੀ ਨਾਲ ਫੋਨ ਕੀਤਾ ਡੀਸੀ ਸਾਹਿਬ ਨੇ। ਅੱਛਾ ਇੱਕ ਵਾਰੀ ਆਪਾਂ ਕੀ ਕਰਾਂਗੇ, ਜਿਹੜੇ ਇੱਥੇ ਨਾ ਬੜੇ ਸੋਹਣੇ ਸੋਹਣੇ ਠੇਕੇ ਬਣੇ ਹੋਏ ਆ, ਹਾਂ ਉਹਨਾਂ ਨੇ ਵੱਡੇ ਵੱਡੇ ਗਾਰਡਨ ਬਣੇ ਹੋਏ ਆ। ਅੱਛਾ ਮੈਂ ਕਹਿੰਦਾ ਅਸੀਂ ਬਾਹਰ ਪੜੇ ਆ, ਤੁਹਾਨੂੰ ਆ ਨਹੀਂ ਚੱਲਦੀ, ਤੁਹਾਡੇ ਨਾਲ ਦਾ ਟੇਬਲ ਦਾ ਕੀ ਗੱਲ ਕਰ ਰਹੇ ਆ। ਇੱਥੇ ਨਾ ਇੱਕ ਅਖੀਰ ਤੇ ਇੱਕ ਬੰਦਾ ਬੈਠਾ ਹੋਊਗਾ, ਚਾਰ ਬੰਦੇ ਬੈਠੇ ਹੋਣਗੇ, ਤੁਹਾਨੂੰ ਪਤਾ ਚੱਲ ਜੂਗਾ ਕਿ ਕੌਣ ਕਿਹਦਾ ਦੋਸਤ ਆ, ਕਿਹਦਾ ਬਰਥਡੇ ਚੱਲ ਰਿਹਾ, ਉਹਦੇ ਡੈਡੀ ਦੀ ਕਿਹੜੇ ਐਸਐਸਪੀ ਨਾਲ ਗੱਲਬਾਤ ਆ, ਇੱਧਰ ਬੈਠੇ ਦਾ ਪਤਾ ਚੱਲ ਜੂਗਾ ਉਹਦੇ ਕਿਹੜੇ ਚਾਚੇ ਨਾਲ ਗੱਲਬਾਤ ਆ, ਉਹਨੇ ਕਿਹਨੂੰ ਕਿਹਦੇ ਕੱਡਾ ਕੱਢਣਾ, ਕਿਹੜੇ ਐਮਐਲਏ ਨਾਲ ਗੱਲਬਾਤ ਆ। ਇੰਨਾ ਉੱਚੀ ਬੋਲਦੇ ਆ, ਇੰਨਾ ਉੱਚੀ ਬੋਲਦੇ ਆ, ਮਤਲਬ ਪੁੱਛੋ ਹੀ ਕੱਖ ਨਾ, ਪਤਾ ਮਜ਼ਾ ਨਹੀਂ ਆਉਂਦਾ ਉਸ ਤੋਂ ਜਦ ਤੱਕ ਉੱਚੀ ਬੋਲ ਕੇ ਲੋਕਾਂ ਨੂੰ ਦੱਸਿਆ ਨਾ। ਅੱਛਾ ਮੈਂ ਪੁੱਛਿਆ ਸੀ ਕੁਛ ਲੋਕਾਂ ਨੂੰ, ਮੈਂ ਕਿਹਾ ਇੰਨਾ ਉੱਚੀ, ਇੰਨੇ ਉੱਚੀ ਗਾਣੇ ਸੁਣਦੇ, ਧੜਕ ਬੜਕ ਹੋਣੀ ਚਾਹੀਦੀ, ਪਤਾ ਚੱਲਣਾ ਜਿਹਦਾ ਬੰਦਾ ਜਿਉਂਦਾ, ਪੈਸੇ ਖਰਚੇ ਆ, ਪਤਾ ਲੱਗੂ ਤਦੀ। ਮੈਂ ਕਿਹਾ ਜਦੋਂ ਇਹੋ ਜਿਹੇ ਬੰਦੇ ਨੂੰ ਫਿਰ ਜਦੋਂ ਕੋਈ ਗੱਲ ਪੈਂਦਾ ਫਿਰ ਕੀ ਹੁੰਦਾ, ਕਹਿੰਦਾ ਫਿਰ ਪਤਾ ਚੱਲ ਜਾਂਦਾ ਜਿਉਂਦੇ ਆ। ਮਾਫੀ ਮੰਗਣ ਲਈ ਟੇਢੇ ਹੋ ਯਾਰ, ਮੈਂ ਪਹਿਲੀ ਵਾਰ ਦੇਖਿਆ ਜਿੱਥੇ ਡੀਜੇ ਨੂੰ ਗੋਲੀ ਮਾਰੀ ਜਾਂਦੇ ਆ। ਇੱਕ ਸਾਡਾ ਨਾਰਥ ਇੰਡੀਆ ਡੀਜੇ ਦੀ ਤਾਂ ਐਸੀ ਤਹਿਸ ਨਹਿਸ ਕਰਦੇ, ਡੀਜੇ ਨੂੰ ਕੁੱਟਣਾ ਉਹ। ਮੈਂ ਕਹਿੰਦਾ ਡੀਜੇ ਵੀ ਉੱਡਾ ਬੇਵਕੂਫ ਆ, ਜਦੋਂ 10 ਵਾਰੀ ਗਾਣੇ ਚਲਾ ਦੇ, ਜਿਹਨੇ ਤੈਨੂੰ ਪੈਸੇ ਦਿੱਤੇ ਆ ਯਾਰ, ਤੂੰ 12ਵੀਂ ਵਾਰ ਫਿਰ ਚਲਾ ਦੇ, ਚਲਾ ਦੇ ਮੈਂ ਨਹੀਂ ਚਲਾਉਣਾ ਦੂਜਾ ਕੋਈ, ਉਹੀ ਨੱਚ ਰਹੇ ਆ ਯਾਰ, ਉਹਨਾਂ ਨੇ ਨੱਚਣਾ, ਤੂੰ ਚਲਾ ਦੇ ਗਾਣੇ, ਚਲਾਈ ਜਾ ਤੂੰ ਪੈਸੇ ਤੱਕ ਮਤਲਬ ਤੈਨੂੰ। ਹਾਂ ਤੂੰ ਪੈਸੇ ਲੈ ਠੀਕ ਆ, ਤੂੰ ਰਪੀਟ ਤੇ ਲਾ ਕੇ ਪਿੱਛੇ ਬਹਿ ਜਾ, ਲੇਕਿਨ ਜਦੋਂ ਇੱਕ ਪਸ਼ੂ ਨੂੰ ਜਦੋਂ ਦੂਜਾ ਟੱਕਰਦਾ, ਹਾਂ ਜਾਨਵਰ ਨੂੰ ਜਾਨਵਰ ਟੱਕਰਦਾ, ਤੇ ਫਿਰ ਤਾਂ ਬਾਈ ਵਕਤ ਤਾਂ ਖਤਮ ਹੋ ਜਾਂਦੀ ਹੈ। ਹੋਰ ਚੰਡੀਗੜ੍ਹ ਰੋਡ ਕਦੇ ਬਣੀ ਨੀ ਸੀਗੀ, ਉਹ ਟੁੱਟੀ ਜਾਂਦੀ ਸੀਗੀ। ਅੱਛਾ ਪੁਰਾਣੀ ਪੁਰਾਣੀ ਉਹ ਕਿਤੇ ਜਾ ਕੇ 97-98 ਦਾ ਜਦੋਂ ਬਣਨੀ ਸ਼ੁਰੂ ਹੋਈ ਨਾ, ਜਦੋਂ ਡਬਲ ਲੇਨ ਹੋਈ, ਤਾਂ ਜਦੋਂ ਚੰਡੀਗੜ੍ਹ ਨੂੰ ਐਂਟਰ ਕਰਦੇ ਨਾ, ਵਿੱਚ ਇੱਕ ਸਟ੍ਰਿਪ ਛੱਡਤੀ ਇਹਨਾਂ ਨੇ, ਜਿਹਦੇ ਉੱਤੇ ਇਹਨਾਂ ਨੇ ਡਿਵਾਈਡਰ ਪਾਉਣਾ ਸੀ, ਜਿੱਥੇ ਹੁਣ ਫਲਾਈਓਵਰ ਬਣ ਰਿਹਾ। ਉਹ ਇੰਨੀ ਕੁ ਜਗ੍ਹਾ ਸੀ ਕਿ ਗੱਡੀ ਇੱਕ ਟਾਈਮ ਤੇ ਇੱਕ ਨਿਕਲ ਸਕਦੀ ਸੀ, ਤੇ ਆਪਣੇ ਸ਼ੂਰਵੀਰ ਪਤਾ ਕਿੰਨਿਆਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ। ਅੱਛਾ ਉਧਰ ਦੀ ਇੱਕ ਗੱਡੀ ਆ ਰਹੀ, ਇਧਰ ਦੀ ਇੱਧਰ ਮਹਾਰਾਜ ਜਾ ਰਹੇ, ਨਾ ਉਹ ਪਿੱਛੇ ਹਟਿਆ ਨਾ ਉਹ ਪਿੱਛੇ ਹਟਿਆ, ਠਾ ਠਾ ਠਾ। ਅਕਲ ਨਹੀਂ ਹੈ ਕਿ ਵੀ ਲੰਘ ਜਾਂਦੇ, ਇੱਕ ਬੰਦਾ ਲੰਘਦਾ ਹੈ। ਦੇਖੋ ਗੱਲ ਐਵੇਂ ਆ, ਤੁਸੀਂ ਆਪਣੇ ਉੱਤੇ ਇੰਨਾ ਪ੍ਰੈਸ਼ਰ ਪਾ ਰੱਖਿਆ, ਹੁਣ ਇੱਕ ਗਰੀਬ ਆ ਉਹ ਸੋਚਦੇ ਆ ਕਿ ਜਿਹੜੇ ਅੰਗਰੇਜ਼ ਆ ਸੋਨੇ ਥਾਲੀ 'ਚ ਰੋਟੀ ਖਾਂਦੇ, ਮਸਲੀ 'ਚ ਜਾਂਦੇ ਆ, ਉਹਨਾਂ ਦੀ ਰੀਸ ਕਰਦੇ, ਉਹ ਰੀਸ ਦੇ ਵਿੱਚ ਉਹ ਅਗਲਾ ਦਾ ਕੁਛ ਹੱਥ ਆਉਂਦਾ ਨਹੀਂ, ਜਿਹੜਾ ਪਿੱਛੋਂ ਜਾਂਦਾ ਉਹ ਵੀ ਜਿਵੇਂ ਕੀ ਕਹਿੰਦੇ ਆ, ਉਹ ਐਵੇਂ ਆ ਜਿਵੇਂ ਜਿਹੜੀ ਟਾਈਮ ਤੇ ਬੈਠੇ ਉਹਨੂੰ ਵੱਢੀ ਜਾਂਦੇ ਆ। ਬਸ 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 ਆਹ ਬਸ ਇਹੀ ਹਾਲਾ ਲਾ ਲਿਆ ਜਿੰਨੇ ਵੀ ਆਏ ਸੇਠ ਲੋਕ ਨੇ। ਉਹ ਯਾਰ ਆਪਣਾ ਦੇਖੋ ਖਾ ਖਾ ਕੇ ਜਿਹੜਾ ਹੈਗਾ ਵਾ, ਪਿਸਤੇ ਬਦਾਮ ਐਨਰਜੈਟਿਕ ਦਵਾਈਆਂ ਜਿਹੜੀਆਂ ਆਉਂਦੀਆਂ ਨੇ, ਉਹਨੇ ਹੱਥ ਦੇਖੇ ਕਿੰਨੇ ਫੁੱਲੇ ਹੋਏ ਆ, ਹਾਂ ਸਰੀਰ ਦੇਖਿਆ ਕਿੰਨੇ ਫੁੱਲੇ ਆ, ਤਰਿਆ ਨਹੀਂ ਜਾਂਦਾ, ਤਰਿਆ ਨਹੀਂ ਜਾਂਦਾ, ਸੈਰ ਕਰੇ ਜਾਂਦੇ ਆ, ਸੈਰ ਕਰਕੇ ਆ ਕੇ ਫਿਰ ਉਸ ਤੋਂ ਡਬਲ ਖਾ ਲੈਂਦੇ ਆ। ਹਾਂ ਹਰੇਕ ਚੀਜ਼ ਨੂੰ ਪੈਸੇ ਚ ਤੋਲਦੇ, ਕਿੱਡੀ ਕਮਾਲ ਦੀ ਗੱਲ ਨਾ, ਪੈਸੇ ਸਾਡੇ ਕੋਲ ਹੈ ਨੀ, ਲੇਕਿਨ ਹਰੇਕ ਚੀਜ਼ ਨੂੰ ਪੈਸੇ ਤੋਲਦੇ, ਕਿ 50,000 ਦਿੱਤਾ, ਲੱਖ ਦਿੱਤਾ, ਵੀਜ਼ਾ ਚਾਹੀਦਾ, ਪੈਸੇ ਦਿੱਤੇ, ਕੁੜੀ ਚਾਹੀਦੀ ਹੈ, ਪੈਸੇ ਦਿੱਤੇ, ਹਰ ਚੀਜ਼ ਦੇ ਪੈਸੇ ਦਿੱਤੇ। ਅੱਛਾ ਫਿਰ ਜਦੋਂ ਬੰਦਾ ਨਹੀਂ ਸਿਰੇ ਚੜ੍ਹਦਾ, ਦੇਖੋ ਜੀ ਪੈਸੇ ਦਿੱਤੇ ਸੀ, ਗੱਲ ਤੋਂ ਮੁੱਕਰ ਗਿਆ, ਪੈਸੇ ਨੂੰ ਹਰ ਚੀਜ਼ ਦਾ ਇੱਕ ਤੱਕਿਆ ਕਲਾਮ ਬਣਾ ਰੱਖਿਆ, ਇੰਪੋਸੀਬਲ ਕਰ ਰੱਖਿਆ। ਇਸ ਕਰਕੇ ਤੁਸੀਂ ਉਹ ਸਭ ਗੱਲਾਂ 'ਚ ਨਾ ਜਾਓ, ਆਪਣੇ ਆਪ ਨੂੰ ਪੂਰਾ ਵਧੀਆ ਬਣਾਓ, ਠੀਕ ਹੈ ਨਾ।
ਸਾਨੂੰ ਕਹਿੰਦੇ ਕਿ ਅਸੀਂ ਸਮਾਜ ਆ ਮਿਲ ਕੇ ਰਹੋ ਨਾ ਆਪਣੇ ਘਰ ਦੇ ਭਰੋ ਆਪਣੇ ਤਜੋਰੀਆਂ ਨਾ ਭਰੋ ਲੋਕਾਂ ਨੂੰ ਜਿਹੜੇ ਗਰੀਬ ਆ ਸਾਥੀਆਂ ਮੱਲੇ ਵਾਲੇ ਆ ਉਹ ਵੀ ਕੀ ਯਾਰ ਨਿਤ ਤਾਂ ਈੜੀ ਦੀ ਰੇਡਾ ਪੈ ਰਹੀਆਂ ਨੇ ਨਿਤ ਸਭ ਕੁਝ ਹੋ ਰਿਹਾ ਵਾ ਹਾਂ ਲੁੱਟੇ ਜਾਂਦੇ ਇਹਨਾਂ ਨੇ ਬੈਂਕ ਤੋਂ ਪੈਸੇ ਲਿੱਤੇ ਤੇ ਉਹਨੂੰ ਕਰਨਾ ਕਿੱਥੇ ਸੀ ਕਰ ਕਿੱਥੇ ਦਿੱਤਾ ਹਾਂ ਤੇ ਸਾਰਾ ਕੁਝ ਅੱਗੇ ਕਿੱਕ ਨੰਬਰ ਦਾ ਕਿਸੇ ਵੀ ਬੰਦੇ ਨੂੰ ਪੁੱਛ ਲਓ ਉਹ ਕਹਿੰਦਾ ਜੀ ਇਮਾਨਦਾਰੀ ਨਾਲ ਤਾਂ ਕਮਾਈ ਹੈ ਹੀ ਨਹੀਂ ਦੋ ਨੰਬਰੀ ਹੈ ਦੋ ਨੰਬਰੀ ਬੰਦ ਹੋ ਜਾਣੀ ਆ ਪਰ ਹੁਣ ਜਰਾ ਸੋਚ ਅੱਛਾ ਫਿਰ ਪੁੱਛੋ ਕਿ ਇਮਾਨਦਾਰੀ ਦੀ ਕਮਾਈ ਕਿਉਂ ਨਹੀਂ ਹੈਗੀ ਕਹਿੰਦੇ ਅਫਸਰ ਪੈਸਾ ਖਾਂਦੇ ਨੇ ਹਾਂ ਸਰਕਾਰ ਪੈਸਾ ਖਾਂਦੀ ਹੈ ਨਹੀਂ ਤਾਂ ਪੈਸਾ ਖਾਂਦੇ ਆ ਉਹ ਕਰਦੇ ਆ ਸਭ ਕੁਝ ਕਰਦੇ ਆ ਉਹੀ ਬੰਦੇ ਬਾਹਰ ਯੂਰਪ ਜਾ ਕੇ ਸਭ ਕੁਝ ਆ ਕਿਵੇਂ ਬੰਦੇ ਨੂੰ ਕੰਮ ਕਰਦੇ ਹਾਂ ਮੈਂ ਕਿਹਾ ਜੀ ਉੱਥੇ ਖੋਤੇ ਵਕਨ ਕੰਮ ਕਰਦੇ ਜਾ ਕੇ ਕੈਨੇਡਾ ਵੀ ਤਾਂ ਹੈ ਨਾ ਹਾਂ ਇੱਥੇ ਨਹੀਂ ਕਰਨਾ ਇੱਥੇ ਫਿਰ ਕੋਈ ਹੈਗਾ ਨਾ ਤੀਜੀ ਧੇਰਾ ਬਲੇਮ ਕਰਦਾ ਹਾਂ ਅੱਛਾ ਸ਼੍ਰੀਪਾਲ ਜੀ ਫਿਰ ਤੁਸੀਂ ਇੱਕ ਬੰਦੇ ਦਾ ਇੰਟਰਵਿਊ ਦੇ ਜਿਹੜੇ ਬੱਚੇ ਬਾਹਰ ਨੇ ਆਓ ਹਾਂਜੀ ਕੀਤਾ ਜੀ ਇਸ ਉਹ ਬੰਦੇ ਦੀ ਦੇਖੋ ਮੈਂ ਤੁਹਾਡੀ ਫੀਲਿੰਗਸ ਦੀ ਪੂਰੀ ਕਦਰ ਕਰਦਾ ਗੱਲ ਸਿਰਫ ਇੰਨੀ ਆ ਕਿ ਤੁਸੀਂ ਆਪਣੇ ਬੱਚੇ ਪੜ੍ਹਾਏ ਉਹ ਹੁਣ ਬਾਹਰ ਚਲੇ ਗਏ ਉਹ ਵਾਪਸ ਨਹੀਂ ਆਉਣ ਵਾਲੇ ਜਦੋਂ ਤੁਸੀਂ ਆਹ ਗੱਲਾਂ ਕਰਦੇ ਹੋ ਕਿ ਸਾਨੂੰ ਕੋਈ ਪਾਣੀ ਫੜਾਉਣ ਵਾਲਾ ਨਹੀਂ ਹੈਗਾ ਤੁਸੀਂ ਤੁਸੀਂ ਸੋਚਦੇ ਤੁਸੀਂ ਆਪਣੇ ਬੱਚਿਆਂ ਨੂੰ ਇਮੋਸ਼ਨਲ ਕਿੰਨਾ ਬਲੈਕਮੇਲ ਕਰ ਰਹੇ ਹਾਂ ਜਾਂ ਤਾਂ ਭੇਜਦੇ ਨਹੀਂ ਜੇ ਹੁਣ ਭੇਜਤਾ ਹੁਣ ਯਾਰ ਉੱਥੋਂ ਜੇ ਹੁਣ ਪਾਣੀ ਦੇ ਗਲਾਸ ਬਣਾਉਣਾ ਹੋਊਗਾ ਬੰਦਾ ਤੇ ਫਿਰ ਬਾਈ ਕੀ ਕਰਨ ਉਹ ਹਿੰਦੁਸਤਾਨ ਨੂੰ ਸੁਧਾਰ ਲਓ ਯਾਰ ਗੱਲ ਆ ਵਾ ਕਿ ਸਾਡੇ ਬੰਦਿਆਂ ਨੂੰ ਸੇਠਾਂ ਨੂੰ ਸੰਭਾਲ ਲਓ ਫਿਰ ਤੁਸੀਂ ਦੇਖੋ ਸਾਡੇ ਬੰਦਿਆਂ ਨੂੰ ਇੱਕ ਬੜੀ ਗੰਦੀ ਆਦਤ ਥੁੱਕੇ ਚੱਟਣਾ ਜਿਹੜੀ ਹਾਂ ਥੁੱਕੇ ਚੱਟਣਾ ਕਿਉਂ ਪਹਿਲਾਂ ਹਾਂ ਕਰ ਦੇਣੀ ਫਿਰ ਨਾ ਕਰ ਦੇਣੀ ਫਿਰ ਨਾ ਕਰ ਦੇਣੀ ਫਿਰ ਹਾਂ ਕਰ ਦੇਣੀ ਵਿਗੜੇ ਬੱਚਿਆਂ ਨੂੰ ਉੱਧਰ ਉੱਧਰ ਹੀ ਘੁੰਮੀ ਜਾਣਾ ਬਾਈ ਇਹਦਾ ਇਲਾਜ ਦੱਸੋ ਕੀ ਆ ਸਮਾਜ ਤੁਹਾਨੂੰ ਤਾਂ ਸੁਧਰੇਗੇ ਇਹਦਾ ਕੋਈ ਇਲਾਜ ਨਹੀਂ ਹੈਗਾ ਲੋਕਾਂ ਨੇ ਐਂ ਪੈਦਾ ਹੋਏ ਆ ਇਹਨਾਂ ਨੇ ਐਂ ਮਰ ਜਾਣਾ ਵਾਕਣ ਹਾਂ ਕੀੜੇ ਮਕੌੜੇ ਹਾਂ ਯਾਰ ਮੈਨੂੰ ਇੱਕ ਗੱਲ ਦੱਸੋ ਕਿਸੇ ਬੰਦੇ ਨੇ ਆਵਾਜ਼ ਚੱਕੀ ਆਹ ਕੀ ਕਹਿੰਦੇ ਆ ਅੰਬਾਲੇ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿਹੜੀ ਹਾਈਵੇ ਬਣੀ ਆ ਇਹਦੇ ਅੰਦਰ ਕੋਈ ਐਂਟਰੀ ਐਗਜ਼ਿਟ ਦਾ ਕੋਈ ਹੈ ਹੀ ਨਹੀਂ ਯਾਰ ਲੁਧਿਆਣੇ ਵਰਗਾ ਸ਼ਹਿਰ ਹੋਵੇ ਇੰਨਾ ਪ੍ਰੋਮੀਨੈਂਟ ਸ਼ਹਿਰ ਹੋਵੇ ਆਹ ਤੁਸੀਂ ਬਸਤੀ ਜੋਧੇਵਾਲ ਜਾ ਕੇ ਦੇਖੋ ਸਮਰਾਲਾ ਚੌਂਕ ਦੇਖੋ ਐਂ ਲੱਗਦਾ ਕਿ ਯਾਰ ਬਿਨਾਂ ਟ੍ਰੈਫਿਕ ਰੂਲ ਤੋੜੇ ਤੁਸੀਂ ਮੈਨੂੰ ਹਾਈਵੇ 'ਤੇ ਚੜ੍ਹ ਕੇ ਦਿਖਾ ਦਿਓ ਇੰਨਾ ਜਿਹਾ ਖੁੱਡ ਤੋੜ ਕੇ ਕੀਤਾ ਹੋਇਆ ਲੋਕਾਂ ਦੇ ਯਾਰ ਕਮਾਲ ਆ ਯਾਰ ਇਹ ਸਾਡੀ ਔਕਾਤ ਦਿੰਦੀ ਆ ਕਿ ਸਾਨੂੰ ਕੀ ਸਮਝਦੇ ਨੇ ਕਿ ਅਸੀਂ ਕੀੜੇ ਮਕੌੜੇ ਹਾਂ ਅਤੇ ਅਸੀਂ ਉਹਨੂੰ ਪੱਕਾ ਪਤਾ ਕਿਵੇਂ ਕਰਦੇ ਹਾਂ ਲੋਕਾਂ ਦੇ ਵਿੱਚ ਪੈਰਾਂ 'ਚ ਪੈ ਕੇ ਬਸ ਬਸ ਉਹਦੇ ਹੱਥ ਮੈਨੂੰ ਇੱਕ ਗੱਲ ਦੱਸਦਾ ਪੂਨੇ ਮੀਂਹ ਪਿਆ ਸੜਕਾਂ ਟੁੱਟੀਆਂ ਕਾਰਪੋਰੇਸ਼ਨ ਦੇ ਮੂਹਰੇ ਇੱਕ ਬਜ਼ੁਰਗ ਆਏ ਬਜ਼ੁਰਗ ਨੇ ਆਪਣੇ ਨਾਲ ਪੌਦੇ ਲਿੱਤੇ ਪੌਦੇ ਲੈ ਕੇ ਰੋਡ ਦੇ ਵਿੱਚ ਉਹਨਾਂ ਨੇ ਕਰਤੇ ਪ੍ਰੈਸ ਵਾਲੇ ਆਏ ਉਹਨਾਂ ਨੇ ਫੋਟੋ ਖਿੱਚੀ ਅੰਦਰੋਂ ਕਮਿਸ਼ਨਰ ਸਾਹਿਬ ਆਏ ਕਹਿੰਦੇ ਅੰਕਲ ਇਹ ਆਪ ਕਿਆ ਕਰ ਰਹੇ ਹੋ ਬਾਰਿਸ਼ ਪੜ ਰਹੀ ਆ ਅਸੀਂ ਕਰ ਦਾਂਗੇ ਰੋਡ ਉਹ ਕਹਿੰਦਾ ਬੇਟਾ ਜੋ ਖੱਡੇ ਹੁੰਦੇ ਆ ਨਾ ਖੱਡੇ ਹੁੰਦੇ ਆ ਪੇੜ ਲਾਉਣ ਵਾਸਤੇ ਨਾ ਕਿ ਗੱਡੀਆਂ ਚਲਾਉਣ ਵਾਸਤੇ ਸਾਡੇ ਇੱਥੇ ਤਾਂ ਜਦੋਂ ਸੜਕ ਪੂਰੀ ਟੁੱਟ ਨਾ ਜਾਵੇ ਖਤਮ ਨਾ ਹੋ ਜਾਵੇ ਦੂਜਾ ਰਾਹ ਲੈ ਲੈਣਗੇ ਮੈਂ ਕਿਹਾ ਉਹਦੇ ਬਾਰੇ ਕੁਛ ਕਰਕੇ ਦਿਖਾਉਣ ਚੀਕਾਂ ਮਾਰੀ ਜਾਣਗੇ ਉੱਥੇ ਬੈਠੇ ਪਰਾਂਠੇ ਖਾ ਲਏ ਲੱਸੀ ਪੀ ਲਈ ਬਾਹਰ ਆਏ ਉਹ ਰੋਡ ਖਰਾਬ ਆ ਜੀ ਸਰਕਾਰ ਖਾ ਗਈ ਜੀ ਇੰਜੀਨੀਅਰ ਖਾ ਗਏ ਜੀ ਸਾਰੀ ਦੁਨੀਆ ਖਾ ਗਈ ਠੀਕ ਆ ਨਾ ਤੈਨੂੰ ਖਾਣ ਨੂੰ ਨਹੀਂ ਮਿਲਿਆ ਤੂੰ ਤਾਰ ਵਾਲਾ ਪਾਉਣਾ ਤੂੰ ਆਵਾਜ਼ ਚੱਕ ਚੰਗੇ ਤਰੀਕੇ ਨਾਲ ਤੂੰ ਗੱਲ ਕਰ ਜਦੋਂ ਉਹਨਾਂ ਨੂੰ ਪਤਾ ਵਾ ਕਿ ਤੁਸੀਂ ਕਾਸੇ ਜੋਗੇ ਨਹੀਂ ਤੁਸੀਂ ਸਿਰਫ ਬੋਲਣ ਜੋਗੇ ਹੋ ਤੁਹਾਡੇ ਹੁਣ ਮੈਂ ਕੀ ਕਹਾਂ ਤੁਸੀਂ ਅਗਲੇ ਦਾ ਕਰਨ ਜੋਗੇ ਨਹੀਂ ਜਿਹੜੇ ਕਰਦੇ ਆ ਨਾ ਉਹ ਫਿਰ ਚੰਗੇ ਹੀ ਨਾਸ ਮਾਰ ਦਿੰਦੇ ਆ ਚਲੋ ਮੈਲੇ ਖੁਦ ਬਦਲੋ ਸਮਾਜ ਬਦਲੇਗਾ ਖੁਦ ਬਦਲੋ ਸਮਾਜ ਬਦਲੇਗਾ ਧੰਨਵਾਦ ਸਰ ਜੀ ਬਹੁਤ ਲੰਬਾ ਹੋ ਗਿਆ ਧੰਨਵਾਦ